साजन स्टूडियो पेश करते हैं रहना कहते हैं सज्जे इसत्री का सज्जा अंग फरकना माड़ा है, पुरुष का चंगा है, पुरुष का खब्बा फरकना माड़ा है, सज्जा अंग द्रौपदी का फरकन लग्या रहना अंग फरके तलाक दे जर के आ गई निशानी फिर मंदे जे सगन की दिने बोले जमक जमक नाम है गिदड़ का दिने जो गिदड़ बोल देना भी बसगन दिने बोले जमका आवाज पई कन विच सुरखी से दिस रही रंगत गगन की जेड़ा आकाश है नीला है लाल सुरख दिसे ये भी बसागन है थरन थरन फिर कंब गया शरीर सारा शरीर दे विच चरनाटा पिया बेचैनी होगी जानी ज्वाला भड़क उठी उठ के बैठी होगी थरन थरन फिर कंब गया शरीर सारा जानी दिल विचों लाट निकले अगन दी होर भी बसगन मंदे हो इकबाल सिंह आई है आवाज एक औरत नगन की एक ये भी आवाज आई भी किसी अभ्यागत स्त्री के कोई दुष्ट लोग कपड़े लाँगा तो वह बुलाई है इतने द्रौपदी बैठी है तो प्रार्थना में वजीर आ गया दुर्योधन का कल्या कहना महाराणी तेन सभा में दुर्योधन बुला रहे सीत निकल गया द्रौपदी का भी मैनू दुर्योधन का हक की है सभा च बुला कोई कारण हो गया ओ मंत्री भला दुर्योधन मैनू क्यों बुला सभा च वाला मैं दस दिना हूँ एक जवाब तो वजीर करता है भी ऐ बुला उन्हें जुआ हारे एक द्रौपदी पुछदी है भी की कौन जुआ खेल किमें हारिया दुभाग छंद है एक द्रौपदी जवाब करती एक वजीर करता है आप में सांझे जवाब पा लेंगे तो दस दिया देखा वाला कैसे दस दी दुर्योधन कह रे लगा प्रात कामी तुम जाए इस सभा के बीच में द्रोवत सुता ले आए वो सोच दिया सोचा होगी दलगीर जी प्रात कामी आ गया बजीर जी उन सारे काठा हुक्म सुनाया है महारानी तेनू सभा में बुलाया है कारण की हो गया सुना दे मंत्री सुना दे मंत्री मुटो लाग गल समझा दे मंत्री ओ कंपनी चढ़ा दी देगी पारी गम की प्रात कामी आसादा सभा में कम की ओ तेरे पति जुए चे तवाही कर गे नाले आप हारे नाले तैनू हर गे ओ नाले सारा राज काड़ी में हराया है काड़ी में हराया है महारानी तैनू सभा में बुलाया है ओ सुन के बचन मेरा सीना फट गया अंजू गिर पाए ते सुहास कट गया मेरे दिल विच चंदरी अगन पम की प्रात कामिया सादा सभा में कम की ओ थोड़े उत्ते आन के ते पावी वरती मेरे पतिया ने पट्टी मेस करती ओ दा बदर योधन दा उत्ते पाया है कहंदा उत्ते पाया है महारानी तेनू सभा में बुलाया है ओ दसदा भी उत्ते केड़ा लाया मगरों केड़ा लाया मगरों मैनू पहला हरे के हराया मगरों दस देश ताबी ये आरज हम की प्रात कामिया सादा सभा में कम की ओ पहलाया पहारे फिर तेनू हारता मुटो ला के सारी मैं सुनाती वार्ता फिर कौरव पति ने मुझको चलाया है महारानी तेनू सभा में बुलाया है ओ जब पहलाया पहार गया खदारी वे हर गया खदारी वे दस बेर मगरों में कीने हारी वे ओ कहे शरिया तुम क्यों दिंदे तम की वे का तो दिंदे तम की प्रात कामी असांदा सभा में कम की वजीर साहब किवें जुआ होया कौन खेडिया महारानी धर्म पुत्र दे दुर्योधन दे दाल के शकनी ने डालने सिद्धे
फिर किवें दा होए। पहला राजपाल सारा जितया गया, पासा कट्ठा हो गया, दोबारा फिर पासा विछिया, वो भीमरा दी उन्हें माया आंगी, सारे पहला भीम हारिया, फिर अर्जुन हारिया, फिर नकुल हारिया, फिर सहदेव हारिया, फिर अगे आप दा दे लग गया मगरों, वो भी अगे हर गया आप दी, फिर पासा कट्ठा हो गया, फिर तू याद आ गई मगरों, वाला भी मेरी केसरी रहेगी ये भी ला रहे मगरों के तेन हार आदि, फिर तू दुर्योधन का पीर है अगे आहो यह जी तू ओरी बाजार करता होगा तो राज करता हो, क्यों मूर्ख तेन किसी कानून का पता लग्या अगे मैं तो कोई पता लग्या, तू कहना भी सारा राज हारता, पांडू हारते आप भी हर गया, मगरों तेन दाज लाया मगरों मैनू किने लाया, वह तो हर के कौरवों का हो चुके तेरा दाग खेडने वाला से वह भी हर गया, पांडव वाले पास तो रहा ही कोई ना, ये धर्म पुत्र मैनू पहला हारदा ना मगरों आप हरता तो फिर मैं हर गई, मैं तो जुए की नहीं हरी, जा मैंने दुर्योधन की सभा जाना। प्रात कामी वजीर ने आख्या भी ठीक है जो खेडने वाला हर के वह तो कौरवान का हो गया, पांडव वाले पास तो रहा कोई ना, फिर इनू की नहीं हारिया, ये नहीं हरी, मुड़ गया अगे दुष्ट 30,000 राजा इकट्ठा करी खड़ा, एक मंड बनाया बड़ा चंगी तमाश की लोग बड़े बैठे है, जा देखिया ता वजीर खाली आउंदा हो गया, सुरख पाल नाल कीता नेत्रां, प्रात कामी ताई बैठा वटदा है गुड़ियां, देख पंजे पांडवों नूं कंब गया शरीर तेरा, यह तो मेरे पास बने बैठे ने कतूरियां, चंगे रोह शोभ वाला भेजिया सी देख के मैं, मेरे चित विच सी के मुड़ू पा के तूरियां, वो ऐसे पैर जल्दी से नस जा प्रात कामी, आउंदी नहीं जे एवें लई फड़ के जटूरियां, यार तू तो इन्ना नंगा मलंगा नूं देख के डर गया, पांडवां नूं हथ करके दुर्योधन दा वो इन्हों कंगाला देख के तू डर गया, भी जे इन्हों की स्त्री मैं लै गया खाऊंगी मेरे ना की हाल करेंगे, वो ये तो महीने के प्रौने हैं, इन्हों मैं हम खुराक शुरू करनी है, इन्हों मूल खाण दिया करूँ तो पानी पीन दिया करूँ, आ कीमर जो चर्बी के पिटे बचे डस्टरिया के मैं इन्हों दिया नाला खार दूँ के नाल मर जाएंगे, मेरे एंटर के अंदर धर्मपुत्र जी ने इन्हों कहना नहीं वह हरिया तो मैं इन्हों हट गा दूँ, तो इन्हों को डर द्रौपदी नहीं छड़िया जा नहीं आती तो जुंडिया तो फटके खिंच लिया पास जुए दीती है, तो वजीर ज्ञानी से वाला महाराज मैं ऐसा आनिया ही नहीं, वो तो सतवंती स्त्री है, सतवंती स्त्री है जिन्हें जिन्हें दुष्टा लोगों ने सताइया वो मैं तेन गिड़ के दसदा है भी उन्हों की आ हालत होगी, एक सतवंती गिण गिण के वजीर दुर्योधन दसदा देखा भला कह महाराज ल्यावांगे मैं ओ सतवंती नारा हाथ लगा दा देखते कर तू कुल की शारा, ओ महाराज साखित हुक्म करता और पराई एक पदी वरता, ओ सच्ची गल कहता मैं सरकार मैं हथ लाना सतवंती नार हले आलू शेर की अंदर बन गया चल पीसी पाक ते सारी छण गया, हूं ताई पाता सारी संसार मैं हथ लाना सतवंती नार सीता चक्कर आने की फायदा पालिया आवदे समेत सारा बस गालिया, हूं ताई लोग दिंदे फटकार मैं हथ लाउंदा सतवंती नार पिंगले पति नूं लैके फिरे कली जी मंडव ऋषि दी सोनी हली जी, ओ ऋषि कहंदा रंदी हो जे सोवा सारे नो मैं हथ लाउंदा सतवंती नार ताकत धर्म दी दखाली उसने दिता ना चढ़न संभाली उसने, करोध मन की सिखार मैं हथ लाउंदा सतवंती नार सरलोचना दिखाया सभा ने
शीश में गनाद दा हसाया सब में ओ साथी होगी नाल लागे ते चंगारे नो मैंनी हाथ लाउना सब वंती नारे नो ओ तम जंती पील ने सताई बन में उस वेले लग भी अगन तन में फिर बोल सात वंती दे बना गे शारे नो मैंनी हाथ लाउना सब वंती नारे नो दादा कर्म जाके ते डुलाता सी खुद भगवान पत्थर बनाता सी ओ साम दीना कोस विष्णु अतारनो मैंने हाथ लाउंदा सत बंती नारनो ओ पति वर्ता होर भी हजार राजना दसा किवें वादे वसतार राजना ओ छड जुगा चंद फिर सोर तारनो मैंने हाथ लाउंदा सत बंती नारनो राज बन परमात्मा पौंदा वेद रस ते पंडित आत्मा मकी नु फाद छोड़ दे कारनो मैंनी हाथ लाऊंगा सतवंती नारनो देख मारा सतवंती हल्या इंद्र ने शेड़ी ता और ऋषि ने श्राप दे के सुहांसर पापो दे शरीर ते करी सीता चक राम ने की फायदा पालिया आपदे समेत सरबंस गालिया अजे ताई लोग दिंदे फटकार नूं अजे ताई लोग कहिंदे और आवे चार वेद का बलता एडा सियाणा बंद ते आ उहने कम की करिया जिहड़ा कलंक लग जांदा किसे नूं लहिंदा नहीं सारी उमर लहे किवें जिवें कोड़े हैगे उह अगलिआं नूं दस जांदे आ वी इहने आह कम करिया सी जदों उह कोड़े होए ते उह गांहाळिआं नूं दस जांदे वी उहने उह कम करिया सी ਉਦੋਂ ਦੀ ਗੱਲ ਤੁਰੀ ਆਉਂਦੀ ਕਲੰਕ ਨਹੀਂ ਲੈਂਦਾ ਇੰਦਰ ਦਾ ਖਬਰਾ ਕਦੋਂ ਕਰਾ ਇਹਦਾ ਸਤਯੁਗ ਦੀ ਬਾਤ ਆ ਉਦੋਂ ਦਾ ਸਾਨੂੰ ਹੁਣ ਪਤਾ ਲੱਗਦਾ ਇੰਦਰ ਨੇ ਆਹ ਕੰਮ ਕਰਿਆ ਸੀ ਰਾਵਣ ਨੇ ਆਹ ਕੰਮ ਕਰਿਆ ਸੀ ਇੱਕ ਰੁਪਿਆ ਮੇਹਰ ਸਿੰਘ ਜੀ ਇਹ ਖੇਤਰ ਮੈਂ ਅਰਪਣ ਕਰਦੇ ਆ ਜੀ ਤੁਹਾਨੂੰ ਆਪ ਕੀਤਾ ਜਾਂਦਾ ਉਹ ਆਹਦਾ ਪਿੰਗਲੇ ਪਤੀ ਨੂੰ ਲੈ ਕੇ ਫਿਰੇ ਕੱਲੀ ਜੀ ਮਾਂਡਵ ਰਿਸ਼ੀ ਦੀ ਉਹ ਤੋਂ ਸੂਲੀ ਹੱਲੀ ਜੀ ਇੱਕ ਬਾਦਸ਼ਾਹ ਦੀ ਲੜਕੀ ਕੌਸ਼ਕੀ ਜਿਸਕਾ ਨਾਮ ਸਤਵੰਤੀ ਤੇ ਪਿੰਗਲਾ ਪਤੀ ਉਹਦੇ ਕੋਲੇ ਖਾਰੀ ਚ ਪਾਇਆ ਚਲੀ ਜਾਂਦੀ ਹੈ ਰਾਤ ਦੇ ਸਮੇਂ ਮਾਂਡਵ ਰਿਸ਼ੀ ਜੀ ਸੂਈ ਦਿੱਤੇ ਹੈ ਮਾਂਡਵ ਦੇ ਸਰਾਪ ਨਾਲ ਹੀ ਧਰਮਰਾਜ ਜੀ ਧਰਮ ਪੁੱਤਰ ਦਾ ਅਵਤਾਰ ਆਇਆ ਨਾ ਉਹ ਆਹਦਾ ਤੂੰ ਅੱਗੇ ਮੈਨੂੰ ਸੂਲੀ ਕਿਉਂ ਦਿੰਦਾ ਉਹ ਆਹਦਾ ਤੂੰ ਦਿਸ਼ਾ ਬੈਠਾ ਸੀ ਤੂੰ ਟਿੱਡੇ ਦੀ ਅੱਖ ਦੇ ਵਿੱਚ ਸੂਲ ਮਾਰੀ ਇਸ ਵਾਸਤੇ ਤੈਨੂੰ ਸੂਲੀ ਦਿੱਤੀ ਜਾਂਦੀ ਹੈ ਉਹ ਆਹਦਾ ਤੇਰਾ ਹੁਕਮ ਸੀ ਵੀ 12 ਸਾਲ ਤੋਂ ਪਹਿਲਾਂ ਪਾਪ ਨਹੀਂ ਲੱਗਦਾ ਉਦੋਂ ਵਿਚਾਰ ਨਹੀਂ ਹੁੰਦੀ ਤੇ ਮੈਂ ਤਾਂ ਫਿਰ 12 ਸਾਲ ਤੋਂ ਪਹਿਲਾਂ ਕਿਤੇ ਮਾਰੀ ਹੋਣੀ ਹੈ ਟਿੱਡੇ ਦੀ ਆਖੇ ਸੂਲ ਹੁਣ ਤਾਂ ਕੁਛ ਨਹੀਂ ਕਰਿਆ ਉਹਦਾ ਨਹੀਂ ਤੈਨੂੰ ਸੂਲੀ ਭੋਗਣੀ ਪਊਗੀ ਉਹਦਾ ਮੈਨੂੰ ਸੂਲੀ ਭੋਗਣੀ ਪਊ ਤੈਨੂੰ ਦਰ ਦਰ ਮੈਂ ਬਲ ਬਲ ਮੈਂ ਭਟਕਣਾ ਪਏਗਾ ਮਾਨ ਨੂੰ ਕਹਿੰਦਾ ਉਹ ਧਰਮ ਪੁੱਤਰ ਜੀ ਅਵਤਾਰ ਹੈ ਨਾ ਧਰਮਰਾਜ ਦਾ ਉਹਦਾ ਪਿੰਗਲੇ ਪਤੀ ਨੂੰ ਲੈ ਕੇ ਫਿਰੇ ਕੱਲੀ ਜੀ ਮਾਂਡਵ ਰਿਸ਼ੀ ਦੀ ਉਹ ਤੋਂ ਸੂਲੀ ਹੱਲੀ ਜੀ ਉਹ ਮਾਂਡਵ ਸੂਲੀ ਦਿੱਤਾ ਸੀ ਉਹ ਲੜਕੀ ਨਾਲ ਦੀ ਤੇ ਨੇਰੇ ਲੰਘੀ ਤੇ ਸੂਲੀ ਹੱਲ ਗਈ ਰਿਸ਼ੀ ਦੇ ਦਰਦ ਹੋਏ ਉਹਨੇ ਵੇਖਿਆ ਵੀ ਕਿਹਨੇ ਸਤਾਇਆ ਮੈਨੂੰ ਸੂਲੀ ਤੇ ਵੀ ਨੀ ਕੋਈ ਪੈਣ ਦਾ ਵੀ ਕੋਈ ਸਤਵੰਤੀ ਪਿੰਗਲਾ ਪਤੀ ਲਈ ਫਿਰਦੀ ਹੈ ਉਹ ਕਹਿੰਦਾ ਜਾ ਪ੍ਰਾਤਾ ਕਾਲ ਜਦੋਂ ਸੂਰਜ ਚੜਿਆ ਤੇਰਾ ਪਤੀ ਮਰ ਜੂ ਰੰਡੀ ਹੋ ਜਾਏ ਇਹ ਸਰਾਪ ਦਿੱਤਾ ਲੜਕੀ ਨੇ ਸੋਚਿਆ ਵੀ ਮੈਂ ਜੇ ਮੇਰਾ ਪਤੀ ਮਰ ਗਿਆ ਹੁਣ ਭਜਨ ਕਿਹਦਾ ਕਰੂੰ ਤਾਕਤ ਧਰਮ ਦੀ ਦਿਖਾਲੀ ਉਸਨੇ ਦਿੱਤਾ ਨਾ ਚੜ੍ਹਨ ਅੰਸ਼ ਮਾਲੀ ਉਸਨੇ ਅੰਸ਼ ਮਾਲੀ ਨਾਮ ਹੈ ਸੂਰਜ ਕਾ ਵਿਪਾਸ ਨਾਮ ਵੀ ਸੂਰਜ ਕਾ ਹੈ ਦਿਵਾਕਾਰ ਨਾਮ ਵੀ ਸੂਰਜ ਕਾ ਹੈ ਦਿਨੇਸ਼ ਨਾਮ ਵੀ ਸੂਰਜ ਕਾ ਹੈ ਰਵੀ ਨਾਮ ਵੀ ਸੂਰਜ ਕਾ ਹੈ ਮੁਸਲਮਾਨ ਸ਼ਮਸ਼ਦਰੇ ਵੀ ਕਹਿ ਦਿੰਦੇ ਨੇ ਭੂਖਲ ਨਾਮ ਵੀ ਸੂਰਜ ਕਾ ਹੈ ਸੂਰਜ ਕੇ 108 ਨਾਮ ਹੈ ਅੰਸ਼ ਮਾਲੀ ਨਾਮ ਵੀ ਸੂਰਜ ਕਾ ਦਿੱਤਾ ਨਾ ਚੜ੍ਹਨ ਅੰਸ਼ ਮਾਲੀ ਉਸਨੇ ਜਦੋਂ ਪਹਿਲੇ ਅਰਨ ਆਉਂਦਾ ਅਰਨ ਹੈ ਸਾਰਥੀ ਸੂਰਜ ਦਾ ਪੰਡਿਤ ਤੁਲਸੀਦਾਸ ਜੀ ਨੇ ਵੀ ਇੱਕ ਦਸ਼ਕੂਟ ਬਣਾਇਆ ਉਹ ਕਹਿੰਦਾ ਨੈਣ 18 ਚਰਨ ਖੱਟ 3 ਜੀਵ ਪੁੱਜ 4 ਮੁੱਖ ਕੀ ਰਸਨਾ 9 ਭਈ ਗੁਣੀ ਜਨ ਕਰੋ ਵਿਚਾਰ ਅੱਗੇ ਤਾਂ ਇਹੀ ਜੀ ਕਵਿਤਾ ਬਣਾਉਂਦੇ ਸੀ ਲੋਕ ਐਨ ਵੀ ਆ ਤੇਰਾ ਲੁੱਡਾ ਲੰਕਦਾ ਫਿਰਦਾ ਤੇਰੇ ਗਿੱਟਿਆਂ ਦੇ ਬਲਾ ਨਾ ਕੋਈ ਪੈਂਦਾ ਨਹੀਂ ਉਹ ਆਹਦਾ ਨੈਣ 18 ਚਰਨ ਖੱਟ ਉਹਦੇ ਤੇ ਤਾਕਤ ਵੀ ਲੱਗਦੀ ਸੀ ਬਣਾਉਣ ਤੇ ਉਹ ਦਿਮਾਗ ਵਾਲਾ ਜਿਹੜਾ ਬਰਮ ਲੋਕ ਚ ਆਉਂਦਾ ਸੀ ਇਹੀਆਂ ਗੱਲਾਂ ਉਹ ਰਚਦਾ ਸੀ ਤੇ ਹੁਣ ਕੋਈ ਅਸੀਂ ਸਿੱਖਦੇ ਨਹੀਂ ਕੋਈ ਪਿੰਗਲ ਨਹੀਂ ਪੜਿਆ ਕੱਦੂ ਦੇ ਵਿੱਚ ਡੰਡਾ ਅੜਾ ਲੈਂਦੇ ਖੜੇ ਹੋਏ ਨੇ ਨਹੀਂ
ਉਹ ਆਦਾ ਉਹਨਾਂ ਦੇ 18 ਨੇਤਰ ਹੈ, 3 ਜੀਵ ਹੈ, ਲੱਤਾਂ ਉਹਨਾਂ ਦੀਆਂ 6 ਹੈ, ਬਾਹਾਂ ਉਹਨਾਂ ਦੀਆਂ 4 ਹੈ, ਤੇ 9 ਉਹਨਾਂ ਦੇ ਮੂੰਹ ਹੈ। ਦੱਸੋ ਕੀ ਹੈ? ਫਿਰ ਉਹ ਕਹਿੰਦਾ ਨੈਣ 18 ਚਰਨ ਖੱਟ, ਸੂਰਜ ਦੇ ਰਾਤ ਨੂੰ ਜਿਹੜਾ ਘੋੜਾ ਲੱਗਿਆ ਨਾ ਉੱਚ ਸਰਵਾ, ਸਮੁੰਦਰ ਮੱਥਣ ਦੇ ਸਮੇਂ ਲਿਖਿਆ ਉਹ ਰਤਨ ਹੈ, ਉਹ ਘੋੜਾ ਇੱਕ ਹੈ ਤੇ ਮੂੰਹ ਆ ਉਹਦੇ 7, 7 ਮੂੰਹਾਂ ਦਾ ਬਣਾਓ 14 ਨੇਤਰ ਹੋ ਗਏ, ਇੱਕ ਮਗਰ ਸਾਰਥੀ ਬੈਠਾ ਅਰਨ, ਅਰਨ ਤੇ ਗਰਵ ਇਹ ਭਰਾ ਹੈ, ਬੈਨਤਾ ਦੇ ਪੁੱਤਰ ਹੈ, ਕਤਰੂ ਦੇ ਸ਼ੇਸ਼ਨਾਗ ਕੀ ਹੈ, ਕਤਰੀਆਂ ਲੱਕੀਆਂ ਦੇ ਪੈਦਾ ਹੋਏ ਨਾ। ਉਹ ਕਹਿਣ ਲੱਗਿਆ ਕਿ ਉਹ ਅਰਨ ਹੈ ਜਿਹਦਾ ਸਾਰਥੀ ਬੈਠਾ, 2 ਨੇਤਰ ਉਹਦੇ ਹੋ ਗਏ, 14 ਘੋੜੇ ਦੇ ਹੋ ਗਏ, 7 ਮੂੰਹਾਂ ਦੇ, 16 ਨੇਤਰ ਹੋ ਗਏ, ਇੱਕ ਮਗਰ ਸੂਰਜ ਬੈਠਾ ਹੈ ਰਾਤੇ, 2 ਨੇਤਰ ਉਹਦੇ ਹੋ ਗਏ, 18 ਹੋ ਗਏ, 3 ਜੀਵ ਹੋ ਗਏ, ਘੋੜਾ ਸਾਰਥੀ ਸੂਰਜ, ਬਾਹਾਂ ਤੇ ਉਹਨਾਂ ਦੇ 4 ਹੈ, 2 ਸਾਰਥੀ ਦੇ ਹੈ, 2 ਸੂਰਜ ਦੇ ਆ, ਘੋੜੇ ਦੇ ਬਾਹਾਂ ਦਾ ਕੰਮ ਕੋਈ ਨਹੀਂ, ਲੱਤਾਂ ਤੇ ਉਹਨਾਂ ਦੇ 6 ਹੈ, 3 ਦੇ, 4 ਘੋੜੇ ਦੇ ਹੈ, 2 ਸੂਰਜ ਦੇ ਆ, ਉਹਦੇ ਲੱਤਾਂ ਹੈ ਨਹੀਂ, ਜਿਹੜਾ ਸਾਰਥੀ ਹੈ ਉਹ ਪਿੰਗਲਾ ਹੈ, ਜਿਹੜਾ ਰਾਤ ਰੱਖਣ ਵਾਲਾ ਪਿੰਗਲਾ ਹੈ, ਉਹਦੇ ਲੱਤਾਂ ਹੈ ਨਹੀਂ, 9 ਮੂੰਹ, 7 ਘੋੜੇ ਦੇ, 1 ਸਾਰਥੀ ਦਾ, 1 ਸੂਰਜ ਦਾ, ਉਹਦਾ ਨੈਣ 18 ਚਰਨ ਖੱਟ, 3 ਜੀਵ ਪੁੱਜ 4, ਮੁੱਖ ਕੀ ਰਸਨਾ 9 ਭਈ, ਗੁਣੀ ਜਨ ਕਰੋ ਵਿਚਾਰ। ਉਹ ਪਹਿਲੇ ਜਦੋਂ ਅਰਨ ਉਹਦਾ ਲਾਲੀ ਜਿਹੜੀ ਹੁੰਦੀ ਉਹ ਅਰਨ ਦੀ ਹੁੰਦੀ ਸਾਰਥੀ, ਉਹ ਲੜਕੀ ਕਹਿੰਦੀ ਅਰਨ ਤੇਰੇ ਪਤੀ ਦਾ ਜੇ ਮੈਂ ਮੂੰਹ ਦੇਖਿਆ, ਜੇ ਮੈਂ ਵੇਖ ਲਿਆ ਮੇਰਾ ਪਤੀ ਮਰ ਜੂ, ਮੰਡਵ ਦਾ ਸਾਫ ਹੈ, ਮੈਂ ਰੰਡੀ ਹੋ ਜੂ, ਤੂੰ ਆਪਦਾ ਘੋੜਾ ਲੈ ਕੇ ਪਿਛਾਂ ਮੁੜ ਜਾ, ਜੇ ਮੇਰੇ ਸੂਰਜ ਚੜ ਗਿਆ ਤਾਂ ਮੈਂ ਕੁਲਾਂ ਫੂਕ ਨੂੰ ਸਰਾਪ ਦੇ ਗਈ। ਤੇ ਸੂਰਜ ਡਰ ਗਿਆ ਉਹਦੇ ਕੋਲ ਵੀ ਸੱਤ ਮੈਨੂੰ ਕੋਈ ਫੂਕ ਸਕਦੀ ਹੈ, ਅਰਨ ਕੋਈ ਘੋੜਾ ਮੋੜ ਲਾ, ਜਦੋਂ ਨਿਆਂ ਹੋਊਗਾ ਉਦੋਂ ਵੇਖੀ ਜਾਊ। ਘੋੜਾ ਮੁੜ ਗਿਆ, ਸੂਰਜ ਮੁੜ ਗਿਆ, ਰਾਤ ਦੇ ਪਈ। ਨਾਰਦ ਕਹਿੰਦਾ ਵਿਸ਼ਨੂੰ ਮਹਾਰਾਜ, ਚੋਰ ਚਕੋਰ ਦੇ ਤਸਕਰ ਲੋਕ ਹੈ, ਉਹ ਲੁੱਟੀ ਜਾਂਦੇ ਆ, ਤੇ ਰਾਤ ਕਿਉਂ ਪੈ ਗਈ? ਉਹ ਆਹ ਇੱਕ ਸਤਵੰਤੀ ਦਾ ਤੇ ਰਿਸ਼ੀ ਦਾ ਅੜਾਉਣੀ ਪੈ ਗਈ। ਫਿਰ ਮਹਾਰਾਜ ਕਿਵੇਂ? ਅੱਗੇ ਉਹ ਸ਼ਰਾਪ ਦਿੱਤਾ ਵੀ ਉਹ ਸੂਰਜ ਜਿਹੜਾ ਤੇਰਾ ਪਤੀ ਮਰੀ ਉਹ ਚੜ੍ਹਨੀ ਹੁੰਦੀ। ਫਿਰ ਮਹਾਰਾਜ ਆਪਾਂ ਰਿਸ਼ੀ ਨੂੰ ਉਟਾਈਏ ਜਾਂ ਉਹ ਲੜਕੀ ਨੂੰ ਕਹੀਏ, ਦੇਵਤੇ ਨਾਰਦ ਵਗੈਰਾ ਭਗਵਾਨ ਉਹ ਲੜਕੀ ਕੋਲ ਆਏ, ਬੇਟੀ ਤੂੰ ਸੂਰਜ ਨਹੀਂ ਚੜ੍ਹਦੀ, ਮਹਾਰਾਜ ਸੂਰਜ ਚੜ੍ਹਨੇ ਕਰਕੇ ਮੇਰਾ ਪਤੀ ਮਰਦਾ ਹੈ, ਮੈਂ ਭਜਨ ਕੀ ਦੇਣਾ ਕਰੂੰ? ਕਿਉਂ ਮਰਦਾ ਹੈ? ਉਹ ਰਿਸ਼ੀ ਦਾ ਸਰਾਪ ਹੈ। ਉਹ ਰਿਸ਼ੀ ਨੂੰ ਕਿਹਾ ਵੀ ਤੂੰ ਸਰਾਪ ਮੋੜ ਲਾ, ਲੜਕੀ ਸੂਰਜ ਨਹੀਂ ਚੜ੍ਹਦੀ, ਉਹਦਾ ਨਾ ਚੜ੍ਹਨ ਦੇਵੇ, ਜਦੋਂ ਚੜ੍ਹਿਆ ਉਦੋਂ ਮਰੂ, ਮੇਰਾ ਸਰਾਪ ਕਰਦਾ ਨਹੀਂ, ਜਦੋਂ ਵੀ ਚੜ੍ਹਿਆ ਉਦੋਂ ਮਰਜੂ, ਉਹਦੀ ਫਿਰ ਮੈਂ ਚੜ੍ਹਨੀ। ਫਿਰ ਉਹ ਲੜਕੀ ਨੂੰ ਕਿਹਾ ਬੇਟਾ ਤੂੰ ਰਿਸ਼ੀ ਦਾ ਸਰਾਪ ਹੋ ਜਾਣਗੇ, ਪਤੀ ਤੇਰਾ ਮਰ ਜਾਣਗੇ, ਤੈਨੂੰ ਪਿੰਗਲੇ ਤੋਂ ਦੇਵਤਾ ਬਣਾ ਕੇ ਦੇ ਦੇਵਾਂਗੇ, ਉਹ ਆਦੀ ਦੇਵਤੇ ਦੀ ਮੈਨੂੰ ਕੋਈ ਲੋੜ ਨਹੀਂ, ਚੜਾ ਲਓ ਬਣਾ ਦਿਓ ਇਹੋ ਜਿਹੇ ਜੀ। ਤਾਂ ਫਿਰ ਭਗਵਾਨ ਨੇ ਕਿਹਾ ਕਿ ਸੂਰਜ ਦੇਵਤਾ ਉਹਦੇ ਹਜਾ, ਉਹਦਾ ਨਹੀਂ ਤੇਰੇ ਆਖੇ ਦਿੰਦਾ, ਮੈਨੂੰ ਅਜੇ ਡਰ ਲੱਗਦਾ ਇਹਦੇ ਕੋਲ, ਇਹ ਕਹੇ ਤਾਂ ਨਾ ਹੋ ਸਕਦਾ। ਫਿਰ ਉਹ ਲੜਕੀ ਨੇ ਕਿਹਾ ਵੀ ਸੂਰਜ ਦੇਵਤਾ ਮੈਂ ਤੈਨੂੰ ਕੁਛ ਨਹੀਂ ਕਹਿੰਦੀ, ਤੂੰ ਹੁਣ ਚੜ੍ਹ ਜਾ। ਸਾਬਤ ਧਰਮ ਦੀ ਸਿਖਾਲੀ ਉਸਨੇ, ਉਹ ਸੀਸ ਮੇਘਨਾਥ ਦਾ ਆਇਆ ਸਭਾ। ਭਗਵਾਨ ਕਹਿੰਦੇ ਸਲੋਚਨਾ ਤੇਰੇ ਪਤੀ ਦਾ ਸਿਰ ਤਾਂ ਮਿਲ ਸਕਦਾ, ਪਰ ਮੇਰੇ ਸੇਵਾ ਆਸ਼ਾ ਕਰਦੇ ਵੀ ਤੂੰ, ਤੈਨੂੰ ਪਹਿਲਾਂ ਦੱਸਿਆ ਕਿਹਨੇ ਵੀ ਸਾਡੇ ਕੋਲ ਸਿਰ ਹੈ? ਉਹ ਆਦੀ ਜੀ ਮੈਨੂੰ ਦੱਸਿਆ ਪੂਜਾ ਨੇ, ਬਾਂਹ ਨੇ ਉਹਨੇ ਦੱਸਿਆ ਵੀ ਸਿਰ ਮੇਰਾ ਰਾਮ ਗਲਾ ਨੂੰ ਚਲਿਆ ਗਿਆ, ਤਲ ਫਲਾਣੀ ਜਗ੍ਹਾ, ਉਹਨਾਂ ਦੇ ਗਲਤ ਬਾਤ ਹੈ। ਬਾਨਰ ਕਹਿੰਦੇ ਜੇ ਵੱਢੀ ਪਈ ਬਾਂਹ ਬੋਲ ਸਕਦੀ, ਫਿਰ ਵੱਢਿਆ ਤਾਂ ਸਿਰ ਵੀ ਬੋਲ ਸਕਦਾ, ਅਸੀਂ ਸਿਰ ਦੇ ਦਿਆਂਗੇ, ਇਹ ਆਪਦੇ ਪਤੀ ਨੂੰ ਬੁਲਾ ਕੇ ਸਾਫ਼ੀ ਵਿਖਾ ਦੇ। ਤਾਂ ਭਗਵਾਨ ਨੇ ਕਿਹਾ, ਰਾਮ ਨੇ ਵੀ ਬੇਟਾ ਮੈਂ ਤਾਂ ਤੈਨੂੰ ਇਹਦੀ ਗੱਲ ਨਹੀਂ ਕਹਿੰਦਾ ਕਿ ਤੂੰ ਸਿਹਰਾ ਸਾਫ਼ ਕੇ ਰੋਕਾ, ਪਰ ਮੇਰੇ ਆ ਸਿਪਾਹ ਸਲਾਰ ਬਲਾਸ਼ਾ ਕਰਦੇ ਇਸ ਗੱਲ ਨੂੰ, ਵਾਦੀ ਲਿਆਓ ਮਹਾਰਾਜ, ਮੈਨੂੰ ਕੋਈ ਡਰ ਨਹੀਂ। ਸਰਲੋਚਨਾ ਨੇ ਚੌਂਕੜੀ ਮਾਰ ਕੇ ਮੇਘਨਾਥ ਦਾ ਸਿਰ ਬੁੱਕੜੀ 'ਚ ਲੈ ਕੇ ਤਰਾਨਾ ਮਾਰਿਆ, ਕਿਹਾ ਪਤੀ ਦੇਵ ਜੇ ਮੈਂ ਆਪਦੇ ਸਾਦੇ 'ਤੇ ਕਾਇਮ ਹੈ ਤਾਂ ਤੈਨੂੰ 2 ਕੜੀਏ ਦੇ ਚਾਲ ਹੀ ਸਕਦਾ। ਮੇਘਨਾਥ ਦੀ ਸੁਧਾ ਆਕਾਸ ਨੇ ਮਿਲਦੀ ਸੀ, ਸਤਵੰਤੀ ਨੇ ਖਿੱਚ ਕੇ ਵਿੱਚ ਵਾਲੇ ਪਾ ਕਹਿ ਕਹਿ ਕਰਕੇ ਮੇਘ ਦਾ ਸਿਰ ਹੱਸਿਆ ਫੇਰ ਦਿੱਤਾ। ਉਹਨਾਂ ਨੇ ਮਰਿਆ ਪਿਆ ਦੇ ਸਿਰ ਹਸਾਤੇ। ਸਤਵੰਤੀਆਂ ਨੂੰ ਵਜ਼ੀਰ ਕਹਿੰਦਾ ਤੂੰ ਮੈਂ ਉਹਨੂੰ ਲਿਆ ਸਵਾ ਜੋਤੀ, ਮੈਂ ਕਹਿ ਨਹਕ ਸਤਾਇਆ ਸੀ ਬਹੁਤ ਕਾਮ ਨੇ, ਸਰਪ ਬਣਾਤਾ ਇੰਦਰ ਦੀ ਬਾਣ ਨੇ, ਨੀਚੇ ਗੇਰ ਦਿੱਤਾ ਪਾਲਕੀ ਸਵਾਰ ਨੂੰ। ਇੱਕ ਨਹਕ ਬਾਦਸ਼ਾਹ ਹੋਇਆ ਚੰਦਰਮਾ ਦੇ ਵੰਸ਼ ਨੇ, ਉਹਨੇ ਖਤਰ ਸਾਇਆ ਸ਼ਮੇਧ ਜਾ ਕਰੇ, ਉਹਨੂੰ ਹੁਕਮ ਲੱਗ ਗਿਆ ਵੀ ਇਹਨੂੰ ਇੰਦਰ ਨੂੰ ਉਤਾਰਿਆ ਜਾਵੇ, ਇੰਦਰੀ ਨਹਕ ਬਣਾਇਆ ਜਾਵੇ। ਜਦੋਂ ਨਹਕ ਨੂੰ ਹੁਕਮ ਲੱਗ ਗਿਆ ਇੰਦਰਾਪੁਰੀ ਦਾ, ਤੇ ਜਿਹਨੇ ਇੰਦਰਾ ਦੀ ਦੇਵਤੇ ਸੀ ਸਾਰੇ ਚਲੇ ਗਏ, ਉਹ ਜਿਹੜੀ ਸਰਚੀ ਸੀ ਇੰਦਰ ਦੇ ਘਰ ਵਾਲੀ ਸਰਪੰਚ ਉਹ ਮਹਿਲ ਮਿਲੇਗੀ।
नौक गया, वो बृहस्पति को गई कि महाराज मैं सतमंती है, ना हो सारे है ये राजदौक में मेरा सतमंती। वो कहता बृहस्पति कहता बेटा तू ये गलत है, वे मालक नरेंद्रपुरी का वो तो देवत्या दी पालकियां चढ़ के आता सी, देवते है नहीं सी, ऋषि जोड़ ले पालकी जोड़ के तुम छांटा मारे सरपति कामत होया। कहना उस महल में चले उसके राणी ने चलिए सरपति वाद संस्कृत का छेती चलन वा आते भाई साढ़े को करने पे है असी तो अच ही चके हैं अभी तो हौली हौली तुरंगे वाला नहीं सरपति वो ऋषि कहते उठू का इंद्र की पदवी का मालक नहीं जा सर हो के धरती से गिरे शराब के नाल नौ सरप बन के गिर गया। इनी तपस्या उस सतवंती ने नष्ट कर दी। दमयंती भील ने सताई बन में उस वेले लग गई अगन तन में, वो सप ने जूड़ पा लिया सप दमयंती दे लत्तां नूं तो भील फिरदा सी कोई वो आया उन्हें खंडा मार के सप वट के परे सिरता उहदे सरूप नूं वेख के मोहित हो गया। वो कहिंदी भील मैं तां 33 करोड़ देवते चो राजे आंदर नूं वरिया, मेरे पासों कोई वर लैना, मैं तो वक्त की मारी फिर दी है वादा नहीं हमारे घरे चलना तू। उन्हें श्राप दे के सुआह करता पी बृंदा का धर्म जाके ते डुलाता सी, खुद भगवान पत्थर बनाता सी। वो वजीर कहता जलंधर दैवी स्त्री बृंदा काल नेमी की लड़की सतवंती ते नाग ने जाके दसता जलंधर ते लक्ष्मी समुद्र दे है, लक्ष्मी भी समुद्र की धी है ते जलंधर जलंधर का भरा है लक्ष्मी का। वो तेरा प्यो रिड़क लिया देवत्या दैत्या ने तो छे ही अगर कुछ नहीं, तू ऐसा ही महाबली है, तू कड़ी स्त्री आप बृंदा लई फिर शंकर जी अगे पार्वती लै गए, लक्ष्मी अगे विष्णु लै गए, जा पान चाड़ी तो उन्हें दो नसाचर कहते भी जाओ शंकर नू कह दो जलंधर कहता जी पार्वती है हमारे पास छी। जो वेखे उन्होंने दसा जाके गाँव ने आख्या वो पार्वती का संयोग तो शंकर के नाल ही है, ये छड़िया भी जलंधर को उन्होंने कुट कुट के मार के छत्र तो गैर दे। वो आते जी तुम पार्वती भाल दो सू कलास नहीं चढ़ दिता किसी ने, वाला चंगा युद्ध में चढ़ाई करो। जलंधर ने चढ़ाई करी युद्ध में, उधर शंकर जी तैयार होए, स्वयं कारक जी गणेश जी इंद्र आदि सारे देवते लगे। जलंधर ऐसा महाबली सी उसकी शक्ति दे नाल लड़दा सी बृंदा दी नाल, पहले 5-7 बाण तां गणेश दे सुंड च मारे, सूक्ष्म देवता दा पूजण वाला देवता जलंधर ना कैसे युद्ध, गणेश दा इन्ने नहीं पिक्का हो गया, इंद्र हर गया, स्वयं कारक जी हर गए, एक शंकर दा युद्ध रह गया। हे भगवान विष्णु कोले कलाए अगे पा उसकी स्त्री का कोई धर्म भंग कर लो फिर अगे हरूगा जलंधर। वादे जे पता लग गया फिर अगे महाराज श्राप देगी वह, फिर महाराज तुम जाओ देवते कहते अस तो डरते वे को। भगवान विष्णु जलंधर का रूप धार के वो बाग च आए, बृंदा सहेलियां लैके आई, महात्मा का पहला स्वरूप धारिया भी आया सी योगी तो पुछिए युद्ध पर अगला जितू। महाराज मेरा पति शंकर ने लड़न वास्ते गया, शंकर भी यह जाए मेरा पत्नी हरण वाला नहीं, भला इन्हें जो जितू कि भगवान कहते महात्मा रूप च लड़की तेरा पति सवेरे शिवजी ने जित के आया इस बाग च आई, तू अगे इतने आई। दूसरे दिन सखियां सहेलियों लैके बृंदा डालियां लैके भगवान ने जलंधर का रूप धार लिया, तार के जो खोटी निगाह चाके वो तो समझ गई ये तो मेरे पति का स्वरूप नहीं करता कोई गैर आदमी। बृंदा कहती कौन है तू, भगवान की नीवी पै गई, झूठे आदमी की नीवी पै जाती। वह कहती तू आदमी तू का चोर निकल गया दस कौन है, वादा मैं विष्णु भगवान है। ऐसा विष्णु भगवान हो गए लोगों दिया सतमंतियां स्त्रियों के धर्म बाल का फिर जा पत्थर का हो जा, भगवान की कोठो पत्थर की करती। वह कहता तू तुलसी का बूटा हो जा, देवते छे ना धर्म भंग भी करना सी भी तुम पत्ते तोड़ के मेरी फोटो तो खिड़ दे, वह तुलसी का बूटा होगी तो ना देवत्या ने पत्ते तोड़ के तो सिर के फोटो दे। उधर शिवजी ने जलंधर के सिर चढ़े चेला कटता वो हर गया। विष्णु भगवान पत्थर बनाता, वजीर कहता तू मैं कहना लिया के उस सभा द्रौपदी मैं कैसे लेव, मैं डर पति वर्ता होर भी हजार राजना
ਦੱਸਾਂ ਕਿਵੇਂ ਵਧੇ ਵਸਤਾਰ ਰਾਜਨ ਛੱਡ ਜੂਗਾ ਛੰਦ ਫਿਰ ਸੁਰਤਾਰ ਨੂੰ ਮੈਂ ਨੀ ਹੱਥ ਲਾਉਂਦਾ ਸਤਵੰਤੀ ਨਾਲ ਨੂੰ ਮੋੜਦੇ ਤੂੰ ਰਾਜ ਬਣ ਧਰਮਾਤਮਾ ਪਾਉਂਦਾ ਵੇਦ ਰਸਤੇ ਪਰ ਆਤਮਾ ਅਗਲੀ ਦਾ ਤੇਰੇ ਚਾਚੇ ਦੇ ਪੁੱਤਾਂ ਤੂੰ ਦਾ ਰਾਜ ਮੋੜਦੇ ਠੱਗੀ ਨਾ ਜਿੱਤੀ ਬੈਠਾ ਨਹੀਂ ਭਾਈ ਮੈਂ ਨੀ ਜਾਣਾ ਉਹ ਆ ਗਿਆ ਰਾਜਾ ਤੂੰ ਆ ਤੇ ਮੈਂ ਦੁਰਯੋਧਨ ਵਾਲਾ ਉਹਦਾ ਰਾਜਾ ਦਾ ਤੂੰ ਹੈ ਫਿਰ ਯਾਰ ਤੂੰ ਸਤਵੰਤੀਆਂ ਦੇ ਮੈਂ ਤਾਂ ਸਭ ਦਿਸ਼ਤਾਂਤ ਪੁੱਛਦਾ ਪੰਜਾਂ ਨੂੰ ਫਿਰਦੀਆਂ ਮਗਰ ਲਾਈ ਔਰਤਾਂ ਦੱਸ ਸਲਾਉਣੀਆਂ ਕੀ ਬੋਲੀ ਮਾਰ ਕੇ ਫੂਕਦਾ ਜਿਸਮ ਮੇਰਾ ਅਸੀਂ ਅੱਗ ਸਤਵੰਤੀਆਂ ਲਾਉਣੀਆਂ ਕੀ ਮੇਰਾ ਘਰ ਜਾ ਫੂਕਿਆ ਪਿਆ ਅਸੀਂ ਅੱਗ ਲਾਉਣੀਆਂ ਸਤਵੰਤੀਆਂ ਉਹ ਫਿਰਾ ਵੇਦ ਪੁਰਾਣ ਦੇ ਗਿਆਨ ਦੇਵੇਂ ਗੱਲਾਂ ਤੇਰੀਆਂ ਅਸੀਂ ਬਣਾਉਣੀਆਂ ਕੀ ਮੇਰੀ ਗੱਲ ਕੁਛ ਹੋਰ ਹੈ ਤੇਰੀ ਹੋਰ ਹੈ ਮੈਂ ਰਾਜਾ ਮੈਂ ਤਾਂ ਕਹਿੰਦਾ ਦਰੋਪੀ ਨੂੰ ਲਿਆ ਤੂੰ ਕਹਿੰਦਾ ਮੈਂ ਨਹੀਂ ਜਾਂਦਾ ਵਾਲਾ ਉਹ ਫਿਰ ਮੈਂ ਨਹੀਂ ਜਾਂਦਾ ਜਿਲ੍ਹਾ ਵਤਨ ਜਹਾਂ ਤੱਕ ਹਮਾਰਾ ਰਾਜ ਹੈ ਚਲਿਆ ਜਾਓ ਜਦੋਂ ਮੇਰਾ ਹੁਕਮ ਨਹੀਂ ਮੰਨਦਾ ਉਹਦਾ ਚਲਿਆ ਤਾਂ ਜਾਣਾ ਪਰ ਮੈਂ ਹਜੇ ਦੁਸ਼ਟ ਕੋਲੇ ਰਹਿਣਾ ਨਹੀਂ ਚਾਹੁੰਦਾ ਸੀ ਮੈਂ ਹੁਣ ਜਾਂਦਾ ਜਿੱਦਾਂ ਤੈਨੂੰ ਦੱਸਦਾ ਵੀ ਉਹ ਦੁਰਗਾ ਦਾ ਸਰੂਪ ਹੈ ਜਿਹੜੀ ਜਨਾਨੀ ਦ੍ਰੋਪਦੀ ਹੈ ਮਹਾਮਾਰੀ ਕਾਲੀ ਹੈ ਤੁਹਾਨੂੰ ਖਪਾਉਣ ਵਾਸਤੇ ਪੈਦਾ ਹੋਈ ਹੈ ਤੇ ਹੁਣ ਮੈਨੂੰ ਇਹ ਤੂੰ ਜੀਵਦਾਨ ਦਿੱਤਾ ਹੈ ਇਹ ਮੈਨੂੰ ਕਾਲਕਾ ਦੇ ਮੂੰਹ ਚੋਂ ਕੱਢਿਆ ਹੈ ਉਹ ਜੇ ਤੂੰ ਸਭਾ ਚ ਲਿਆਂਦੀ ਜਿਹਨਾਂ ਦੇ ਮੱਥੇ ਲੱਗ ਗਈ ਸਭਨਾਂ ਦਾ ਖਾਤਮਾ ਕਰ ਦੂ ਇੱਕ ਵਜ਼ੀਰ ਸਮਝਾਉਂਦਾ ਜਾਂਦਾ ਜਾਂਦਾ ਦੇਖਾਂ ਭਲਾ ਕਹਿ ਮਹਾਰਾਜ ਲਿਆਵਾਂਗੇ ਤੂੰ ਕਾ ਗਿਆ ਕੀਤਾ ਹੁਕਮ ਦੂਲਾ ਨਸ ਜਾਓ ਮੇਰੇ ਜੈਰ ਜਾ ਜਾ ਤੂੰ ਬਾਤ ਕਬੂਲਾ ਕਾਮੀ ਕਹਿੰਦਾ ਸੁਣਦਾ ਯੋਗਨਾ ਆਪੇ ਹੀ ਕੁਲੰਕੀਆ ਜੜਾ ਨੂੰ ਖੋਦਨਾ ਨਾਲ ਕਰ ਦਸਾਂਗੀ ਪਾਪੀਆਂ ਹੋ ਜੂ ਤੇਰੇ ਘਰ ਦੀ ਦਵਾਗੀ ਪਾਪੀਆਂ ਉਹ ਦੇਖ ਕੇ ਮਾਇਆ ਲਾਰੀ ਮਨ ਮੋਣੀ ਹੈ ਪਾਸ ਰਹੀ ਸਾਰੇ ਕਾਰੋਬਾਰੀ ਹੋਣੀ ਹੈ ਤੇਰੀ ਬਾਗੀ ਬਾਪੀਆਂ ਹੋ ਤੇਰੇ ਘਰ ਦੀ ਤਵਾਗੀ ਬਾਪੀਆਂ ਮੰਗ ਕੇ ਕੀ ਲੈਣਾ ਸੁੱਖ ਚੋਂ ਜਾਊਂਗਾ ਨਿਕਲ ਕਾਲਕਾਂ ਦੇ ਮੁੱਖ ਚੋਂ ਐਸੇ ਕੜੀ ਬਣ ਜੂੰਗਾ ਰਾਗੀ ਬਾਪੀਆਂ ਹੋ ਤੇਰੇ ਘਰ ਦੀ ਤਵਾਗੀ ਬਾਪੀਆਂ ਦੇਖਣੇ ਚ ਲੱਗੇ ਨਾਰੀ ਸਤਵੰਤੀ ਹੈ ਨਾਰੀ ਸਤਵੰਤੀ ਹੈ ਸੂਰਜ ਦੇ ਵਾਂਗੂ ਉਸ ਦੀ ਕਰੰਤੀ ਹੈ ਉਸ ਤੋਂ ਸ਼ਰਮ ਲਾਗੀ ਬਾਪੀਆਂ ਹੋ ਜੂ ਤੇਰੇ ਘਰ ਦੀ ਤਵਾਗੀ ਬਾਪੀਆਂ ਬਾਲ ਸਿੰਘ ਦਾ ਹੁਲੀ ਚ ਪੈਣਾ ਨੀ ਇੱਥੇ ਕੋਈ ਬੀਜ ਬਾਮਣੇ ਨੂੰ ਰਹਿਣਾ ਨੀ ਉਹ ਦੇਣੀ ਇਸ ਗੱਲ ਨੇ ਨਾ ਡਾਂਗੀ ਬਾਪੀਆਂ ਉਹ ਕਹਿੰਦਾ ਡਾਂਗੀ ਬਾਪੀਆਂ ਹੋ ਜੂ ਤੇਰੇ ਘਰ ਦੀ ਤਵਾਗੀ ਬਾਪੀਆਂ ਸਰਬੰਸ ਖੋਵੇਗਾ ਪਿੱਛੋਂ ਪੇਸ਼ ਜਾਣੀ ਨੀ ਅਖੀਰ ਰੋਵੇਗਾ ਗਾਗੀ ਬਾਪੀਆਂ ਹੋ ਜੂ ਤੇਰੇ ਘਰ ਦੀ ਤਵਾਗੀ ਬਾਪੀਆਂ ਉਹ ਦੁਸ਼ਟ ਉਹ ਇਸਤਰੀ ਸਤਵੰਤੀ ਹੈ ਖਾ ਲੂੰਗਾ ਮੈਂ ਮੰਗ ਕੇ ਤੂੰ ਲੈਣਾ ਸੁੱਖ ਚੋਂ ਜਾਊਂਗਾ ਨਿਕਲ ਕਾਲਕਾਂ ਦੇ ਮੁੱਖ ਚੋਂ ਨਹੀਂ ਮੈਨੂੰ ਵੀ ਗ੍ਰਸਤ ਇਹ ਤੂੰ ਮੈਨੂੰ ਕੜਕਾ ਇਹ ਮੈਂ ਤੈਨੂੰ ਬੜਾ ਤੇਰਾ ਧੰਨਵਾਦ ਕਰਦਾ ਪਰ ਕਰ ਲਿਆ ਤੂੰ ਰਾਤਾ ਬਣ ਸਖ ਪਾਉਣ ਦਾ ਕਾਲਕਾਰ ਯਾਦ ਹੋਊਗਾ ਪੁੱਤਰ ਪਾਉਣ ਦਾ ਗੁਰਨੇਕ ਸਿੰਘ ਜ਼ਿਕਰ ਵੀ ਆ ਗੁਰਨੇਕ ਸਿੰਘ ਜੀ ਇਹ ਖੇਤਰ ਨੇ ਯਤਨੇ ਅਰਪਣ ਕਰਦੇ ਆ ਕਿ ਧੰਨਵਾਦ ਕੀਤਾ ਜਾਂਦਾ ਉਹ ਦੁਰਯੋਧਨ ਹੈ ਉਹ ਗਿਆਨ ਕੀ ਪੋਥੀ ਬਾਂਧ ਲੈ ਖੁਸ਼ੀ ਮੁਝੇ ਸਮਝਾਏ ਜਿਲਾ ਵਤਨ ਹੋ ਜਾ ਤਬੀ ਇੱਥੇ ਦੇ ਨਾ ਲਾਏ ਆ ਜਿਹੜੀ ਤੇਰੀ ਗਿਆਨ ਦੀ ਪੋਥੀ ਖੋਲੀ ਹੈ ਨਾ ਮੇਰੇ ਮੂਹਰੇ ਇਹਨੂੰ ਘੁੱਟ ਕੇ ਬੰਦ ਕਾ ਗੰਢਾ ਦੇ ਇਹਨੂੰ ਕੱਚ ਦੇ ਵਿੱਚ ਦੱਬ ਇਹ ਮੈਂ ਕੁਛ ਮੇਰੀ ਗੱਲ ਕੁਛ ਹੋਰ ਆ ਤੇਰੀ ਹੋਰ ਆਪਣੀ ਦੱਬ ਕਰਦੀ ਹੁੰਦੀ ਹੈ ਮਿਲਦੀ ਨੀ ਚਲਿਆ ਜਾ ਚਲਾ ਗਿਆ ਹੈ ਮੰਤਰੀ ਸੁਣ ਕੇ ਭਜਨ ਕਠੋਰ ਮਰ ਜਾਏਗਾ ਕੁਲਕਾਤੀਆ ਪਾਪ ਕਰੇ ਅਤਿ ਘੋਰ ਵਜ਼ੀਰ ਨੇ ਸਵਾਬ ਦੇ ਤਾ ਜਾ ਦੁਸ਼ਟ ਤੇਰੀ ਕੁਲਕਾ ਹੀ ਨਾਸ ਹੋ ਜਾਏਗਾ ਜੇ ਤੂੰ ਕੰਮ ਕਰਿਆ ਪੰਜ ਰੁਪਏ ਪ੍ਰੀਤਮ ਸਿੰਘ ਪੰਜ ਰੁਪਏ ਪ੍ਰੀਤਮ ਸਿੰਘ ਜੀ ਇਸ ਮਹਾਨ ਖੇਤਰ ਨੇ ਜਤਨੇ ਅਰਪਣ ਕਰਦੇ ਆ ਤਾਂ ਮੰਤਰੀ ਚਲਿਆ ਗਿਆ
फिर गर्जना करता दुष्ट। ओ दुशासन ओदा भरा ओदे च 10 दे बाद टीम च 15 दा सी हुण 5 बार दा सी दा ओ 10,000 हाथी दे बल वाले नूं कहिंदा है जाई तू दुशासना किसे नूं कोई खास ना ते सुननी बलासना पकड़ लई द्रौपदी दातन को पीसली तू बंद ते महिला चोकड़ी इसलिए मेरे कने नहीं रोकती सारे शहर च दिस आवे पांडवों की नार जावे पूंज वांगू करलावे ते बदने आवे खोबती आके मेरे दरबार नाथ करे बदकार नाले हंजुआ दे हार देख लवा मैं प्रोकती। ओ दुशासन तू जा किसे दे कम याद किसे नहीं करना है। ओ गुजर वजीर ना मथा लग्या इन्ना चिर मैं टाइम दुष्ट द्रौपदी दे महल जांदा जा तू कहिंदा महारानी मेरा भरा तेनू बुलाउंदा है। द्रौपदी ने आखिया वी ओह तां नीतिवान पुरश सी मुड़ गया आ तां महादुष्ट चलो केरा तो समझाइए। कृपया स्वामी जी हरिजन जी ये क्षेत्र में अर्पण करते हैं धनवाद किया जाता है। आ दुशासन द्रौपदी कह दी है समय मैं रियसला उर्दू का लग जाए रसियसला कहते माहवारी के दिन आए माओ तीन दिन वास्ते मैं चंडालू का रूप है जेडे पढ़े लिखे आदमी है वो तीन दिन औरतें इतों रोटी लेके नहीं खाते वो दर्शन नहीं करते बाकी तिना दिन मगरों फिर साफ होके फिर संतान की उत्पत्ति भी है। मैं एक साड़ी में बैठी है दुशासन जे तू मैनू वो सभा च लै गया जिन्हें आदमियों ने मैं मत्थे लागी सारा की तबाही कर दू कि द्रौपदा समझा रही है देखा भाला बैठ राजमहल में पहुंच गया दुष्ट दुशासन नीचा पहचानी को कह दिया चलो सभा के बीचा सुन में दुशासन मैं हाथ जोड़ दी हाजी हाथ जोड़ दी सभा के मुजार ना मैं जाया लोड़ दी हाजी जाया लोड़ दी चंगी गल थोनू किसे ने सिखाई ना
ਪਾਣੀ ਤੁਹਾਡੇ ਕੁਛ ਨਹੀਂ ਲੱਗਦੇ, ਉਹ ਆਦਾ ਸਾਡੇ ਕੁਛ ਨਹੀਂ ਲੱਗਦੇ, ਦੁਸ਼ਾਸਨ ਕਹਿੰਦਾ ਉਹ ਸਾਡੇ ਕੁਛ ਨਹੀਂ ਲੱਗਦੇ। ਅੱਛਾ ਫਿਰ ਮੈਂ ਤਾਂ ਅਕੇਲੀ ਸਾਰੀ ਨੇ ਬੈਠੀ ਹਾਂ, ਇਹ ਪਾਪ ਹੈ, ਮਹਾਂਦੋਸ਼ ਹੈ, ਇਸ ਦੀ ਜਿਹਦੇ ਮਸਲਾ ਮੱਥੇ ਲੱਗਿਆ ਹੈ ਉਹ ਵੱਜਦਾ ਨਹੀਂ, ਉਹਦਾ ਲੱਗ ਜਾਣਦੇ ਨਾ ਅਸੀਂ ਬਚੀਏ, ਇਹ ਕਾਨੂੰਨਬਾਜ਼ੀ ਹੈ, ਰਸਲਾ ਮੈਂ ਫਲਾਣਾ ਕੁਛ ਮੈਂ ਨਹੀਂ ਮਿਲਦਾ। ਰਿਸ਼ੀ ਵੈਸ਼ਨੋ ਮਾਨ ਜੀ ਕਹਿੰਦੇ ਰਾਜਾ ਜਨਮੇਜਾ ਜੁੰਡਿਆਂ ਤੋਂ ਫੜ ਕੇ ਦੁਸ਼ਾਸਨ ਜੈਸੇ ਲਾਗੂ ਜਾ ਕੇ ਤੂੰ ਚੰਦਰਮਾਨ ਜਾਂ ਸੂਰਜ ਨੂੰ ਗੱਸਦਾ, ਦ੍ਰੌਪਦੀ ਨੂੰ ਗੱਸ ਕੇ ਜੁੰਡੇ ਫੜ ਕੇ ਖਿੱਚ ਕੇ ਧੂੰਦਾ ਮਹਿਲ ਚੋਂ, ਮਹਿਲਾਂ ਵਿੱਚ ਹਾਹਾਕਾਰ ਰਾਣੀਆਂ ਸ਼ਬਦ ਕਰਦੀਆਂ ਤੇ ਖਿੱਚ ਕੇ ਕਰਮੀ ਕੂੰਜ ਬਾਜ ਨੇ ਨਖੇੜੀ ਡਾਰ ਚੋਂ ਰੋਂਦੀ ਕਰਲਾਉਂਦੀ ਹੈ, ਰੋਂਦੀ ਹੈ ਕਰਲਾਉਂਦੀ ਹੈ ਰਾਣੀਆਂ ਛਡਾਉਂਦੀਆਂ ਮਹਾਂਦੁਸ਼ਟਾ ਦਸ ਹਜ਼ਾਰ ਫਾਸੀ ਦਾ ਵਾਲਾ ਕਿ ਖਿੱਚ ਕੇ ਦ੍ਰੌਪਦੀ ਸਭਾ ਚ ਦੁਸ਼ਾਸਨ ਲਾਉਂਦਾ ਦੇਖਾਂ ਭਲਾ। ਕਹੇ ਦਸਾਸਨ ਦ੍ਰੌਪਦੀ ਖੁਸ਼ੀ ਡਰਾਵੇ ਮਹਾਰਾ, ਪ੍ਰਾਪਤ ਗਮੀ ਨਹੀਂ ਮੁੜ ਜਾਊ ਲੈ ਲੂ ਸਵਾ ਮਜਾਰਾ, ਬੋਲ ਗਿਆ ਨਾ ਸਹਾਰਿਆ ਨਹੀਂ ਆ ਗਈ ਲਾਲੀ ਹੈ, ਫੜ ਕੇ ਪੂਜਾ ਨੂੰ ਚੇਂਜ ਕੋੜਾ ਮਾਰਿਆ ਵੀਰ ਨੇ ਉਠਾਲੀ ਹੈ, ਕੱਲੀ ਗੂੰਜ ਬਾਜ ਨੇ ਨਗੇੜੀ ਡਾਰ ਚੋਂ ਰੋਂਦੀ ਕਰ ਲਾਉਂਦੀ ਹੈ, ਦਿਲ ਵਿੱਚ ਹੁਣ ਤਾਈ ਰਲ ਕੇ ਤੇਰੇ ਬੋਲ ਕ੍ਰਿਸ਼ਨ ਆਏ, ਗਾੜੀ ਮੇਰੀ ਹੱਥ ਫੜ ਕੇ ਚੱਲ ਕੋਲ ਕ੍ਰਿਸ਼ਨ, ਕੱਢਦਾਰਾ ਪੈਰ ਪਾਂਬਰ ਅਹੰਕਾਰ ਚੋਂ ਖੁਸ਼ੀ ਨਾ ਸਮਾਉਂਦੀ ਹੈ, ਕੱਲੀ ਗੂੰਜ ਬਾਜ ਨੇ ਨਗੇੜੀ ਡਾਰ ਚੋਂ ਰੋਂਦੀ ਕਰ ਲਾਉਂਦੀ ਹੈ, ਮਹਿਲਾਂ ਵਿੱਚ ਪੁਰਾਣੀਆਂ ਪੁਕਾਰੀਆਂ ਕਾਰਨ ਦੁਸ਼ਾਸਨ ਆਏ ਅਤਿਆਚਾਰ ਨੂੰ ਸਮਝ ਆਉਣ ਸਾਰੀਆਂ, ਕਦੋਂ ਬੋਲਦੀ ਮਖਾਰ ਚੋਂ ਹੱਥ ਚੋਂ ਛਡਾਉਂਦੀਆਂ, ਕੱਲੀ ਗੂੰਜ ਬਾਜ ਨੇ ਨਗੇੜੀ ਡਾਰ ਚੋਂ ਰੋਂਦੀ ਘਰ ਲਾਉਂਦੀਆਂ, ਲੈ ਗਿਆ ਕਲੀਸ ਕੇ ਰਾਂਝੀ ਕੋ ਮਟਾਵਾਂਗੇ, ਦਿੰਦਾ ਹੈ ਡਰਾਵੇ ਜੀ ਦੰਦਾਂ ਨੂੰ ਪੀਸ ਕੇ ਸਵਾ ਚਿੰਨ ਚਾਵਾਂਗੇ, ਮੋਤੀ ਗਾਲ ਵਾਲੇ ਹਾਰ ਚੋਂ ਅਸੀਂ ਆਗ ਜਾਂਦੀਆਂ, ਕੱਲੀ ਗੂੰਜ ਬਾਜ ਨੇ ਨਖੇੜੀ ਡਾਰ ਚੋਂ ਰੋਂਦੀ ਘਰ ਲਾਉਂਦੀਆਂ, ਸਮਾਨ ਹੋ ਗਈ ਦੁੱਖ ਪਾ ਕੇ ਤੇ ਅਸੀਂ ਬਣ ਗਈ ਗਤੀ, ਖਾਂਦੀ ਸੀ ਸ਼ਰਮ ਜੀ ਦੇ ਪਾਸੇ ਆ ਕੇ ਤੇ ਕਾਮਦੇਵ ਦੀ ਰਤੀ, ਦੁਖੀ ਸਾਰੇ ਸੰਸਾਰ ਚੋਂ ਜਾਂਦੀ ਸ਼ਰਮ ਆਉਂਦੀਆਂ, ਕੱਲੀ ਗੂੰਜ ਬਾਜ ਨੇ ਨਖੇੜੀ ਡਾਰ ਚੋਂ ਰੋਂਦੀ ਘਰ ਲਾਉਂਦੀਆਂ, ਕੱਲੀ ਗੂੰਜ ਬਾਜ ਨੇ ਨਖੇੜੀ ਡਾਰ ਚੋਂ ਰੋਂਦੀ ਘਰ ਲਾਉਂਦੀਆਂ, ਚਰਨ ਵਰਖਾ ਸਮਾਨ ਜੀ ਦ੍ਰੋਪਦੀ ਵਿਚਾਰੀ ਦੇ, ਨਾਰ ਨਾਰੀ ਹੋ ਗਏ ਦੇਖ ਕੇ ਹੈਰਾਨ ਜੀ ਦੁੱਖ ਦੋਖੇ ਆਰੀ ਦੇ, ਉਹ ਦਰਦਾਂ ਨਾ ਕੋਈ ਬੋਲਦਾ ਬਾਜ਼ਾਰ ਚੋਂ ਫੜੀ ਜਾਂਦਾ ਫਾਂਦੀਆਂ, ਕੱਲੀ ਗੂੰਜ ਬਾਜ ਨੇ ਨਖੇੜੀ ਡਾਰ ਚੋਂ ਰੋਂਦੀ ਘਰ ਲਾਉਂਦੀਆਂ, ਉਹ ਮਾਰਦੀ ਹੈ ਕੂਕਾਂ ਛੱਡਦਾ ਨਾ ਵੈਰੀਆ ਪੈਂਦਾ ਕਮਰਾਂ ਤੇ ਤੇ, ਪਰੀਲੀ ਵਰਾਜਲਸ ਵਿੱਚ ਸ਼ੈਰੀ ਹੈ ਸੁਣੋ ਧਿਆਨ ਲਾ ਕੇ ਤੇ, ਉਹ ਵੀਰ ਚੰਦਾ ਲੈਣਾ ਕੀ ਤੂੰ ਅਸਤਾਰ ਚੋਂ ਸਵਾ ਚੱਲ ਆਉਂਦੀਆਂ, ਉਹ ਸਵਾ ਚੱਲ ਆਉਂਦੀ ਹੈ ਕੱਲੀ ਗੂੰਜ ਬਾਜ ਨੇ ਨਖੇੜੀ ਡਾਰ ਚੋਂ ਰੋਂਦੀ ਕਰ ਆਉਂਦੀ ਹੈ, ਸੁਣ ਕੇ ਤੇ ਮਹਿਲਾਂ ਵਿੱਚ ਹਾਂ ਹਾਂ ਕਾਰ ਨੂੰ ਰਾਣੀਆਂ ਪਕਾਰੀਆਂ,
ਕਰਨਾ ਦੁਸ਼ਾਸਨਾਂ ਦੇ ਅਤਿਆਚਾਰ ਨੂੰ ਸਮਝਾਉਣ ਸਾਰੀਆਂ ਦੁਸ਼ਾਸਨ ਇਹ ਸਾਡੀ ਭੈਣ ਕਿਤੇ ਲੈ ਜਾਣਾ ਭਾਨੂ ਮੰਤਰੀ ਕਟੂ ਬੋਲਦੀ ਮੁਖਾਰ ਨੂੰ ਭਾਨੂ ਮੰਤਰੀ ਦੁਰਯੋਧਨ ਦੀ ਸੀ ਕਹੂ ਕੌੜਾ ਭਾਨੂ ਮੰਤਰੀ ਕਟੂ ਬੋਲਦੀ ਮੁਖਾਰ ਤੋਂ ਹੱਥ ਚ ਛਡਾਉਂਦੀ ਹੈ ਕੱਲੀ ਕੂੰਜ ਬਾਜ ਨੇ ਨਖੇੜੀ ਡਾਲ ਤੇ ਰੋਂਦੀ ਕਰ ਲਾਉਂਦੀ ਹੈ ਹਟਿਆ ਨਾ ਪਾਇਆ ਲੈ ਗਿਆ ਘਲੀਸ ਕੇ ਰੱਜ ਕੋ ਮਟਾਵਾਂਗੇ ਇਸਤਰੀਆਂ ਕੋਲ ਕਦੋਂ ਰੁਕਦਾ 10,000 ਮੇਰਾ ਪਤਾ ਸੀ ਤੇ ਬਾਲਾ ਹਟਿਆ ਨਾ ਪਾਇਆ ਲੈ ਗਿਆ ਘਲੀਸ ਕੇ ਰੱਜ ਕੋ ਮਟਾਵਾਂਗੇ ਦਿੰਦਾ ਹੈ ਡਰਾਵੇ ਜੀ ਦੰਦਾਂ ਨੂੰ ਪੀਸ ਕੇ ਸਭਾ ਚ ਨਚਾਵਾਂਗੇ ਗਿਰਦੇ ਮੋਤੀ ਗਲ ਵਾਲੇ ਹਾਲ ਚੋਂ ਸੀ ਆਵਾਜ ਜਾਂਦੀ ਹੈ ਜੈਸੇ ਰਾਵਣ ਸੀਤਾ ਨੂੰ ਲੈ ਜਾਂਦਾ ਵੈਸੇ ਦੁਸ਼ਾਸਨ ਦ੍ਰੋਪਦੀ ਨੂੰ ਖਿੱਚੀ ਜਾਂਦਾ ਹੈ ਜੈਸੇ ਰਾਹੂ ਕੇਤੂ ਦੇਹਾਕਾਰ ਗ੍ਰਸਿਆ ਮਲੀਨ ਹੋ ਗਈ ਰੋਸ਼ਨੀ ਜੈਸੇ ਚੰਦਰਮਾ ਨੂੰ ਰਾਹੂ ਗ੍ਰਸਤਾ ਜਾਂ ਸੂਰਜ ਨੂੰ ਜਿਹਨੂੰ ਗ੍ਰਹਿਣ ਕਰੇ ਗ੍ਰਹਿਣ ਨਾਮ ਦੱਸ ਲੈਣ ਦਾ ਫੜ ਲੈਣ ਦਾ ਜਿਹਨੇ ਚੰਦਰਮਾ ਦੀ ਗ੍ਰਹਿਣ ਲੱਗੇ ਤੇ ਰੋਸ਼ਨੀ ਮਲੀਨ ਹੋ ਜਾਂਦੀ ਵੈਸੇ ਰਾਹੂ ਦ੍ਰੋਪਦੀ ਨੂੰ ਚਿੰਬੜ ਗਿਆ ਜੈਸੇ ਰਾਹੂ ਕੇਤੂ ਦੇਵਾਕਾਰ ਗ੍ਰਸਿਆ ਮਲੀਨ ਹੋ ਗਈ ਰੋਸ਼ਨੀ ਉਸੇ ਤਰ੍ਹਾਂ ਰੂਪ ਦ੍ਰੋਪਦੀ ਦਾ ਰਸਿਆ ਰਹਿਗੀ ਰੋਸ਼ਨੀ ਜੈਸੇ ਕੱਚਾ ਫੁੱਲ ਤੋੜਿਆ ਫਲਵਾਰ ਤੋਂ ਐਸੇ ਕਮਲਾਦੀ ਹੈ ਕੱਲੀ ਕੂੰਜ ਬਾਜ ਨੇ ਨਖੇੜੀ ਡਾਲ ਤੇ ਰੋਂਦੀ ਕਰ ਲਾਉਂਦੀ ਹੈ ਡਾਕਣਾ ਸਮਾਨ ਹੋ ਗਈ ਦੁੱਖ ਪਾ ਕੇ ਦੇ ਐਸੀ ਬਣ ਗਈ ਗਤੀ ਖਾਂਦੀ ਸੀ ਸ਼ਰਮ ਜੀ ਦੇ ਪਾਸ ਆ ਕੇ ਤੋਂ ਕਾਮਦੇਵ ਦੀ ਰਤੀ ਐਸੀ ਸੁੰਦਰ ਸੀ ਸਤੀਆਂ ਦਾ ਈਸ਼ ਸੀ ਕਾਮਦੇਵ ਦੀ ਰਤੀ ਵੀ ਸ਼ਰਮ ਖਾਂਦੀ ਸੀ ਦੈਣਾ ਦੀ ਤਰ੍ਹਾਂ ਉਹ ਸੱਸ ਦੇ ਹੱਥ ਹੋ ਗਈ ਦਰਦਾਨਾ ਕੋਈ ਬੋਲਦਾ ਬਾਜ਼ਾਰ ਚੋਂ ਫੜੀ ਜਾਂਦਾ ਖਾਂਦੀ ਹੈ ਕੱਲੀ ਕੂੰਜ ਬਾਜ ਨੇ ਨਖੇੜੀ ਡਾਲ ਚੋਂ ਰੋਂਦੀ ਕਰਾਉਂਦੀ ਹੈ ਲੋਚਨ ਝਰਨ ਵਰਖਾ ਸਮਾਨ ਦੀ ਦ੍ਰੋਪਦੀ ਵਿਚਾਰੀ ਦੇ ਨਰ ਨਾਰੀ ਹੋਵੇ ਦੇਖ ਕੇ ਹੈਰਾਨ ਜੀ ਦੁੱਖ ਦੁਖਿਆਰੀ ਦੀ ਨੇਤਰ ਜਿਹੜੇ ਵਾਸਤੇ ਤੁਰੇ ਜਾਂਦੇ ਆ ਕਿਸੇ ਦੀ ਤਾਜ਼ਗੀ ਨੂੰ ਕੀ ਕਰਿਆ ਕਿਤੇ ਖਿੱਚੀ ਲੈਣਾ ਦੁਰਯੋਧਨ ਮਹਾਂ ਸ਼ੂਰਵੀਰ ਦਾ ਤਹਿਤ ਵੀ ਬੜਾ ਸੀ 11 ਸ਼ੂਰ ਦਾ ਮਾਲਕ ਸੀ ਰਾਵਣ ਨੂੰ ਵੀ ਦਰਬਾਰ ਦੀ ਉਸਤੀ ਕਰੀ ਮਹਾਂਭਾਰਤ ਨੇ ਰਾਵਣ ਦਾ ਕਿਹਾ ਦਰਬਾਰ ਸੀ ਜੈਸਾ ਦੁਰਯੋਧਨ ਦਾ ਰਾਵਣ ਕੋਲ ਦਾ ਸਿਪਾ ਸਵਾਰ ਹੀ ਐਸੇ ਜਾਂ ਮੇਰੀ ਸੀ ਜਾਂ ਕੁੰਭਕਰਨ ਸੀ ਉਹਦੇ ਸਿਪਾ ਸਵਾਰ ਵੱਡੇ ਦੋਣਾ ਸਿਆਲ ਨਾ ਤਪੱਸਿਆ ਸੀ ਫੂਕਦਾ ਨਾਲੇ ਸ਼ਸਤਰਾਸਤਰ ਦੇ ਬਰਮਾ ਸੂਜੀ ਦੇ ਪਾਸ ਹੈ ਭੀਸ਼ਮ ਅਜਿਹਾ ਜਿਹੜਾ 18 ਸ਼ੂਨੀਆਂ ਤੋਂ ਜਿੱਤੀ ਦਾ ਨਹੀਂ ਕਰਨ ਸੂਰਜ ਕਾਲਤਾ ਮਹਾਦਾਨੀ ਜਾਗਰਤ ਜਿਹਦਾ ਪਿਤਾ ਕੁਰੂਕਸ਼ੇਤਰ ਦੇ ਮੰਦਰ ਨੇ ਤਪੱਸਿਆ ਕਰਦਾ ਹੈ ਵਿਰਾਗ ਰਸ ਵਿੱਚ ਸ਼ੈਲੀ ਹੈ ਸੋਨੂੰ ਧਿਆਨ ਲੈ ਕੇ ਵੀਰ ਚੰਗਾ ਲੈਣਾ ਕਿ ਤੂੰ ਵਸਤਾਰ ਚੋਂ ਸਭਾ ਚ ਲਿਆਂਦੀ ਹੈ ਕੱਲੀ ਕੂੰਜ ਬਾਜ ਨੇ ਨਖੇੜੀ ਡਾਲ ਚੋਂ ਰੋਂਦੀ ਕਰਾਉਂਦੀ ਹੈ ਪਹਿਲਾਂ ਆਸਰਾ ਸੀ ਯੋਗੀ ਸਭਾ ਇੰਨੀ ਬੈਠੀ ਹੈ ਉਹਦੇ 'ਚ ਸਾਰੇ ਪਾਂਦਰ ਬੈਠੇ ਹੋਣਗੇ ਜਾਂ ਮੂਰਖ ਕੋਈ ਸਿਆਣਾ ਵੀ ਹੋ ਮੇਰਾ ਪੱਖ ਵੀ ਕਰੂ ਜਾਂ ਦੁਸ਼ਾਸਨ ਨੇ ਕਿਹਾ ਚਾਰ ਤਾਂ ਚਾਸ ਕੇ ਦ੍ਰੋਪਦੀ ਨਿਗਾਹ ਮਾਰਦੀ ਹੈ ਵੀ ਮੇਰੇ ਵਾਸਤੇ ਕੋਈ ਬੋਲ ਸਕਦਾ ਵੀ ਕੀ ਕਰਦੇ ਹੋ ਭੀਸ਼ਮ ਨੂੰ ਵਹਿੰਦੀ ਹੈ ਧਰੁਵਾਚਾਰ ਨੂੰ ਵਹਿੰਦੀ ਹੈ ਭੀਮ ਨੂੰ ਵਹਿੰਦੀ ਹੈ ਪਰ ਨਹੀਂ ਉਹ ਸਮਾਂ ਕੋਈ ਕੁਦਰਤ ਨੇ ਐਸਾ ਬਣਾਇਆ ਖਨੀ ਕੌਰਵਾਂ ਦਾ ਨਾਂ ਸੁਣਾ ਸੀ ਜਿਵੇਂ ਬਰਫ ਦੀਆਂ ਸਿੱਲੀਆਂ ਪਈਆਂ ਨੇ ਆ ਲੋਕ ਬੈਠੇ ਕਿਸੇ ਵੀ ਤਾਕਤ ਦੀਆਂ ਬਾਹਰਾਂ ਨੇ ਤਾਂ ਚਾਰ ਸਪੇਰੇ ਦ੍ਰੋਪਤਾ ਵੇਖ ਕੇ ਅਰਦਾਸ ਹੁੰਦੀ ਹੈ ਤਾਂ ਤੇਰੀ ਸਾਰੀ ਸ਼ਭਾ ਦੁਸ਼ਮਣ ਹੈ ਸ਼ਤਰੂਆ ਤੇਰਾ ਬਾਸਰ ਕੈਸੇ ਰਹਿ ਸਕਦਾ ਹੈ ਦਿਲ ਦੇ ਵਿੱਚ ਅਰਦਾਸ ਹੁੰਦੀ ਹੈ ਸਭਾ ਨੇ ਵੇਹਦੀ ਦੇਖਾ ਵਾਲਾ ਕੈਸੇ ਵੇਹਦੀ ਵਾ ਲਿਆਨ ਕਲਿਆ ਰਹੀ ਸਭਾ ਹੈ ਅਵਲਾ ਨਿਰਦੋਸ਼ ਚਾਰ ਛੁਪੇ ਦੇਖਦੇ ਬੈਠੇ ਸਭੀ ਖਮੋਸ਼ਾਂ ਹੋ ਸਾਰੇ ਮਾਰੀ ਜਾਣੇ ਦਾ ਦਰੋ ਅਵਤਾਰ ਕੋਈ ਦਿਸੇ ਨਾ ਬਖ ਕਰਾਉਣ ਵਾਲਾ ਮੈਨੂੰ ਦ੍ਰੋਹਣ ਗੁਰਦੇ ਵਧਾਇਆ ਹਸਰਾ ਸੀ ਕੋਈ ਉੱਠੇ ਨਾ ਸ਼ਾਂਤੀ ਵਰਤਾਉਣ ਵਾਲਾ ਮਾਰੀ ਜਾਂ ਬਲਵਾਨ ਵੱਲੀ ਨਹੀਂ ਬੋਲ ਨਾ ਕਰ ਜਿਹਨਾ ਪਾਉਣ ਵਾਲਾ ਇੰਦਰ ਸੁੱਤ ਜੋ ਤਾਂ ਲਗਤਾ ਨੱਸ ਗਈਆ ਨੀਵੀ ਪਾ ਗਿਆ ਪਰ ਸ਼ਚਾ ਲਾਉਣ ਵਾਲਾ ਸਾਰੀ ਸਭਾ ਇਹ ਸ਼ਤਰੂ ਬਣੀ ਬੈਠੀ
कोई उठे ना शादी वरतावन वाला ओ गंगे पादी बिजताना ते अगवार सिंगा ए पर संगा वाला दना गावन वाला सारी मारी जाने का द्रोता ने क्यों किसे ना पत कराऊं वाला मैं द्रोण गुरुदेव का आसरासी नहीं बोलता खुद समझाऊं वाला ਇਹ ਦ੍ਰੋਣਾਚਾਰਿ ਗੁਰੂ ਕਾਲ ਮੰਨਣ ਇਹ ਜੇ ਕਹਿੰਦੇ ਵੀ ਕੀ ਕਰਦੇ ਦੁਰਯੋਧਨ ਦੀ ਸ਼ਕਤੀ ਨਹੀਂ ਪਰ ਇਹਦੇ ਮੂੰਹ 'ਚ ਵੀ ਇਹ ਟੜ ਗਈ ਇਹ ਬੋਲਦਾ ਕਿਉਂ ਨਹੀਂ ਗੰਗਾ ਸੁਤ ਨੇ ਨੀਵੀਆਂ ਪਾਲੀਆਂ ਸੁਰਸ਼੍ਰੀ ਪੁੱਤਰ ਗੰਗਾ ਦਾ ਪੀਸ ਬਤਾਵਾਂ ਗੰਗਾ ਸੁਤ ਨੇ ਨੀਵੀਆਂ ਪਾਲੀਆਂ ਇਹ ਯਜਨਾ ਨਾ ਕੋਈ ਹਟਾਉਣ ਵਾਲਾ ਇਹ ਬੋਲੇ ਹਟਾ ਸਕਦਾ ਹੋਰ ਨਹੀਂ ਦੁਰਯੋਧਨ ਹਟ ਸਕਦਾ ਨਿਗਾਹ ਮਾਰੀ ਜਾਂ ਭੀਮ ਬਲਵਾਨ ਮੰਨੀ ਉਹ ਨਹੀਂ ਬੋਲਦਾ ਕਰਜਣਾ ਪਾਉਣ ਵਾਲਾ ਉਹ ਭੀਮ ਜੀ ਤੇਰੀ 15,000 ਰੱਬ ਪਸਤੀ ਦਾ ਬਾਤ ਉਹ ਕਿੱਧਰ ਗਿਆ ਉਹ ਨਹੀਂ ਬੋਲਦਾ ਉਹ ਸਭਾ ਚਾਹਿਆ ਕਿਤੇ ਚਲਿਆ ਗਿਆ ਇੰਦਰ ਸੁੱਤ ਕੇ ਤਾਰ ਦਾ ਰਸ ਪੀਆਂ ਨਹੀਂ ਬੋਲਦਾ ਧਰਸ਼ ਚਲਾਉਣ ਵਾਲਾ ਇੰਦਰ ਸੁੱਤ ਆ ਗਿਆ ਮਹਾਂ ਧਰਸ਼ਦਾਰੀ ਉਹ ਨਹੀਂ ਬੋਲਦਾ ਸਾਰੀ ਸਭਾ ਸ਼ਤਰੂ ਬਣੀ ਬੈਠੀ ਕੋਈ ਉੱਠੇ ਨਾ ਸ਼ਾਂਤੀ ਵਰਤਾਉਣ ਵਾਲਾ ਚੰਗੇ ਪਾਦੀ ਦ੍ਰਿਸ਼ਟਾਂਤ ਅਕਬਾਰ ਸਿੰਘ ਆਏ ਪ੍ਰਸੰਗ ਬਰਾਜ ਨਾ ਗਾਉਣ ਵਾਲਾ ਇਹ ਤਾਂ ਕੋਈ ਵੀ ਨਹੀਂ ਬੋਲਦਾ ਸਾਰੇ ਬੈਠੇ ਹੈ ਤੇ ਜੋ ਕਰਨਾ ਉਹ ਸਾਥ ਸੁਣ ਇਸ ਕੀ ਸਾਰੀ ਫੜ ਕੇ ਖੈਚ ਲਓ ਇਸ ਨੂੰ ਨਜ਼ਰ ਕਰਦੇ ਇਹਦਾ ਡਾਂਸ ਸ਼ੁਰੂ ਕਰਦੇ ਸਾਰੇ ਲੋਕਾਂ ਨੇ ਮੂਰੇ ਉਹ ਭਾਰ ਹਮਾਰੀ ਸੱਦੀ ਜੰਗ ਦੇ ਉੱਤੇ ਲਿਆ ਕੇ ਵਾ ਖੈਚਦਾ ਹੈ ਕੀ ਲਿਖਿਆ ਦੇਖਦਾ ਜੋ ਇਹ ਬਾਤ ਬੋਲਿਆ ਕਿ ਸਾਰੀ ਖੈਚ ਲਾ ਤਾਂ ਦ੍ਰੋਪਦੀ ਕਲਾਈ ਸ਼ਕਤੀ ਨ ਸ਼ਕਤੇ ਕਰਨ ਸ਼ਕਤੀ ਸ਼ਕਤੀ ਕਪਾ ਦੇਵੀ ਮੈਂ ਖਾ ਸਰਮਾਨੂੰ ਕੌਰਵਾਂ ਨੇ ਛੇੜ ਦੀ ਹੈ ਦੁਰਗਾ ਭਵਾਨੀ ਹੈ ਸਦਕੇ ਤੇ ਹੋਣੀ ਆਪਦੀ ਸੇਵੀ ਇਹ ਕਾਲ ਦੀ ਨਿਸ਼ਾਨੀ ਹੈ ਉਹ ਮੰਦਰਾਂ ਦੇ ਵਿੱਚ ਜਿਹਦੀ ਜੋਤ ਜਗਤੀ ਫਰਸੋਲਾ ਪਾ ਦਿੰਦੀ ਹੈ ਸ਼ਕਤੀ ਨ ਸ਼ਕਤੇ ਕਰਨ ਸ਼ਕਤੀ ਸ਼ਕਤੀ ਕਪਾ ਦੇਵੀ ਸੁਣ ਤੇ ਸੁਣ ਬੜੇ ਬਲਕਾਰੀ ਸੀ ਸ਼ਰੀਰ ਕਰਕੇ ਆਏ ਹੋਏ ਭਿਆਨਕ ਸ਼ੰਕਰ
करना
ਗੰਧਾਰੀ ਲੜੀ ਜਾਂਦੀ ਹੈ।